ਹੈਲੋ एवरीवन, मैं ਰਮਿੰਦਰ ਕੌਰ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਮੈਡਮ ਜਸ ਕੋਲੋਂ 1 ਮੰਥ ਮੈਡੀਸਿਨ ਲਿੱਤੀ ਹੈ। ਜੋ ਵੀ ਉਹਨਾਂ ਨੇ ਦੇਸੀ ਜੋ ਟਰੀਟਮੈਂਟ ਮੈਨੂੰ ਦੱਸਿਆ ਸੀਗਾ ਉਹ ਮੈਂ 1 ਮੰਥ ਹੀ ਅਪਲਾਈ ਕੀਤਾ। ਮੈਨੂੰ ਖਾਂਸੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਬਹੁਤ ਲੌਂਗ ਟਾਈਮ ਤੋਂ, ਅਤੇ ਹੁਣ ਮੈਂ ਬਿਲਕੁਲ ਠੀਕ ਹਾਂ। ਮੈਨੂੰ ਉਹਨਾਂ ਨੇ ਨੁਸਖੇ ਦੱਸੇ ਸੀ ਉਹਦੇ ਅਕੋਰਡਿੰਗ ਹੀ ਮੈਂ ਆਪਣਾ ਘਰ ਬਣਾ ਕੇ ਉਹ ਯੂਜ਼ ਕੀਤੇ ਅਤੇ ਉਸ ਦੇ ਅਕੋਰਡਿੰਗ ਹੁਣ ਮੈਂ ਬਿਲਕੁਲ ਠੀਕ ਹਾਂ। ਅਤੇ ਹੁਣ ਮੈਂ ਕੋਈ ਮੈਡੀਸਿਨ ਨਹੀਂ ਲੈ ਰਹੀ, ਐਲੋਪੈਥੀ ਸਾਰੀ ਬੰਦ।